ये कॉलेज का कल्चरल निशान आगे इसकी जो दिन के वक्त ये पार्टी मतलब जो है इसको लेडीज कहते हैं ये, और दिन के वक्त भी खास तौर पे सुबह जब सूरज ग्रहण हो रहा होता है उससे लेकर 2-3 घंटे तक ये वो बहुत एक्टिव होता है। इस तरह शाम के वक्त सूरज ग्रहण के 2 बजे का ओवल है, ये सिर्फ दिन में ही होता है, ये क्लियर में आ गया। और दूसरा मानने के लिए खाने पड़े इंसान वाली जबकि एनएफजे तो क्लियर से है, ये दोनों के ज्यादा रात के वक्त एक्टिव होते हैं, रात को शिकारते हैं एनएफजे काटते हैं, वो रात में मच्छर काटता है वो एनएफजे हो सकता है या क्लियर होता है या हो सकता है या दोनों हो सकते हैं, लेकिन एडी जो है वो सिर्फ और सिर्फ डे टाइम पाइट है, दिन का पाइट रात को ये एक्टिव नहीं है। अंडों की बात करें एडी से तो इसकी जो मादा है वो 4 से 5 बैच में अंडे देती है, यानी कि ऐसे कैसे होने में 4 से 5 दफा अंडे देती है अपनी लाइफ में, और एक बैच में 100 से 200 अंडे होते हैं, तो यानी कि कोई इसका मतलब है कि एक मादा जो है वो 400-500 अंडे कम से कम अपनी लाइफ में देती है, तो 4 से 5 बैच देती है और हर बैच में 100 से 200 अंडे होते हैं, तो यानी कि 500 से 1000 के दरमियान इसकी रेंज है अंडे देने की एक फीमेल मादा की पूरी लाइफ है पूरी जिंदगी में। और जब ये अंडे देती है उसका अंडा जो आमतौर पर काले से रंग का होता है उसको नहीं देख सकते नंगी आंख के साथ, उसको देख नहीं सकते, लेकिन वो सिंगल सिंगल अंडा देगी, जैसे अंडा ऐसे देगी कि साथ साथ जुड़ा होगा, एक अंडा रखा उसके साथ अगला अंडा आएगा उसके साथ अगला अंडा आएगा, तो पूरा जिस तरह वो एक जो है वो कश्ता से बना होता है गहरी बेड़ा होता है, एक फट्टे के साथ दूसरा फट्टा जुड़ा हुआ है उसके साथ तीसरा जुड़ा हुआ है, इस तरह की एक तरतीब से अंडे देती है। इस वक्त ये पानी है, पानी में ये डिस्क्रीट हो गया है, डिस्पर्स हो गया फैला हुआ है, इसलिए आपको रैंडम नजर आ रहा है, वरना यहाँ पर आएगा उसके साथ इधर इधर फिर इधर, एक पूरी तरतीब से ही देती है अंडे, और देती है कि सिर्फ खुश्क जगह पे, वो खुश्क जगह जो कि जिसके चांस है कि वो क्या है लाइकली टू बी वेट इन कमिंग फ्यूचर, कि उनमें मुश्किल में उनमें पानी पड़ सकता है, बारिश हो सकती है, या कोई जाके पानी डाल देगा उस प्याले में बर्ड स्पॉट में जो कब्रिस्तान में रखे हुए उसमें, ये खुश्क जगह दे देते हैं, ये इसकी जो है वो बढ़ती है किसान है ब्लैक होता है, लेकिन हम उसको अपनी जो उसको अभी देख सकते हैं। अब हम आते हैं जो सबसे अहम स्टेज जो है वो लार्वे के हवाले से, रिजवान साहब ये माता की उम्र कितनी होती है, कितने दिन की जिंदगी, माता की उम्र के साथ गए तकरीबन 1.5 हफ्ते से 1 महीने तक जा सकती है इसकी जो लाइफ साइकिल जो है नर का भी माता का भी, ये कंडीशन पर डिपेंड करता है, टेम्परेचर पर डिपेंड करता है, मौसम के हालात कैसे हैं, तो इसकी जो लाइफ जो है वो 1.5-2 हफ्तों से लेकर 1 माह तक जो है ये चलती है पूरी चारों स्टेजेस की जो दौरानी है, वैसे ये 2 हफ्ते में भी कंप्लीट हो सकता है पूरा दौरानी है, लेकिन 1.5-2 हफ्तों से लेकर 1 माह तक चलता है। अब जो है सबसे जो मेन हमारा इशू है वो है इसके लार्वे को पहचानना, ये हेल्थ टीम में भी यहाँ पर सर्वे कर रहे हैं, आप लोग भी सर्वे कर रहे हैं, और काफ़ी सारे लाइन डिपार्टमेंट हैं, 10-12 डिपार्टमेंट हैं, जो उसमें कम्युनिटी है उसका पोल्ट्री है फॉरेस्ट डिपार्टमेंट है, ये सब एडिटिंग का सर्वे कर रहे हैं, लेकिन बस किस्मती हमारी इस वक्त ये है भावनगर में कि हेल्थ डिपार्टमेंट में 1 एंटोमोलॉजिस्ट नहीं है, वहाँ पर 1 एंटोमोलॉजिस्ट की सीट है, लेकिन वो मेरे ख्याल से कम से कम 2-3 साल से वो वेकेंट है, तो काम सारे कर रहे हैं फिर आइडेंटिफिकेशन किसी को भी नहीं है मेरे ख्याल से, तो ये जो मेन इसको देखने समझने क्या है कि लार्वे जो है ये बोले जो एनोफिलेज का जो लार्वा है जो मलेरिया काज करता है वो पानी के पैरेलल है, जो पानी है पानी से भरा हुआ है तो उसके ऊपर ही ऐसे लेटा हुआ है, जैसे ग्लास है उसके अंदर ये बिल्कुल से पैरेलल है, ये तो इससे क्लियर कट निशानी होगी कि ये एनोफिलेज है। अब मसला में वो क्लियर नहीं, मैं आगे वाली आपको समझाता हूँ, सवाल एंड में ना कर नहीं यहाँ जी कर यानी अंडा ले दिया कुछ जगह पे ना जी जी माता जी, क्या ये वही आगे लार्वा बन जाएगा या पानी आएगा तो बनेगा, पानी आएगा तो बनेगा, बिल्कुल वो एक महीना पानी नहीं आता और ये अंडा खराब हो जाएगा या नहीं होगा, इसके अंडे की आप अच्छे सवाल किया, इसका अंडा जो है उसकी लाइफ जो है कम से कम 1 साल है, 1 साल तक ये पानी का वेट करता रहेगा और इसको कुछ नहीं होगा, लेकिन आप देखें ना कि ये 1 साल भी कोई कम टाइम नहीं है,
जब तक हम अपने जीवन नहीं करेंगे बारिश के चांस वगैरह हो सकते हैं, नमी आ सकती है, इसको थोड़ा सा इशारा चाहिए, थोड़ा सा नमी का इशारा चाहिए, थोड़ी सी नमी चाहिए, तो ये अपने फिर वो हैचिंग शुरू कर देता है। ये दोबारा फिर वही ये दूसरी बात अलग क्लियर आ जाएगी कि मैंने बताया था कि एनुफ्लेज जो है वो 90 एंगल बनाएगी, ठीक है, ये 90 का है तो ये दरमियान में आ गया, ये 45 का एंगल इसने बनाना है स्किन के साथ, ठीक है, कुछ तो खा के ये क्लियर कर आप जहां भी इसको बैठा देखेंगे आपको पता चल जाएगा कि ये एनुफ्लेज है। ये आगे की क्यूलस के अंडे, ये जो है एक करती एक ही जगह पर जो है वृक्षों की शक्ल में अंडे देती है क्यूलस, लेकिन हम वो स्टडीज तो नहीं कर सकते यार, वो छोटे हैं बहुत गरीब होते हैं राम दे जी ये स्लाइड जरा मैं ज्यादा आसान समझाने में आप लोगों को कि हमने पहले समझ लिया था कि एनुअल जो है उसका बालिक जो है वो 45 के एंगल पे बैठा है, ठीक है, अब उसी एनुफ्लेज का जो लार्वा है वो पानी के साथ देखें बिल्कुल पैरेलल है, कोई एंगल नहीं है, ठीक है, बालिक का 45 का एंगल है और लार्वे का कोई एंगल नहीं पानी की सतह के साथ ही ऐसे लेटा, ये क्लियर मामला हमारा हो गया। अब इसमें आ जाता है ये एडिस के जो है लार्वे, इनकी भी पहचान करते हैं, ये एडिस का आ गया, क्यूलस का आ गया, इनमें छोटा सा फर्क ये है बहुत माइन्यूट कि ये एडिस की ये साइफन ट्यूब है और ये क्यूलस की साइफन ट्यूब है, ये साइफन ट्यूब जो है इसका हिस्सा जिसके जरिए ये इसका लार्वा सांस लेता है, पानी के ऊपर आके पानी की सतह पर आकर ये सांस लेता है, उसको हम कहते हैं तो सांस किसके जरिए लेता है साइफन ट्यूब के जरिए, ये साइफन ट्यूब ये और ये, अभी आपको थोड़ा सा मुझे थोड़ा वाजह हो जाएगा कि इसकी साइफन ट्यूब जो है वो क्यूलस की है वो क्या है, पतली है, लंबी है और लाइट कलर की है, हल्की ब्राउन है, पतली लंबी लाइट कलर की, लाइट ब्राउन कह रहे हैं आप, जबकि एडिस की जो है छोटी मोटी और डार्क कलर की है, तो वो कैरी कर सकते हैं जब ट्रांसपोर्टिंग वगैरह भी करते हैं, तो उसको थोड़ा सा आप जो है साफ से पानी में वो नमूना लेंगे तो ये दोनों लटके होंगे पानी में इस तरह ऐसे लटके होंगे, ये इसकी साइफन ट्यूब है इनकी जहाँ से सांस ले रहे हैं, इसको अगर थोड़ा सा डीप थोड़ा सा बगैर हिलाए पानी को डिस्टर्ब किए बगैर आपने टेबल पे सेट कर रखे मैग्नीफाइंग लेंस से देख रहे हैं ट्यूब है कि हेड नीचे है साइफन ट्यूब ऊपर इस तरह की सांस ले रहा है, ये जो है पतली है लंबी है और हल्के पे लगती है या छोटी मोटी और डार्क लगती है, ये थोड़ा सा फर्क है। इसके अलावा एक और फर्क उसमें आ जाता है वो है ये जो यहाँ पर हेयर है ये ना ये साइफन ट्यूब के साथ इधर भी हेयर है इधर भी हेयर है कुछ बालों के गुच्छे हैं, जो क्यूलस में जो है वो बाल जो है वो ज्यादा होंगे, इसमें इसमें एक पेयर सिर्फ होगा एडिस के यहाँ पर ना ये बालों का एक पेयर होगा यहाँ पे यहाँ पर काफी सारे इसके बाल होंगे हेयर्स होंगे, ये दूसरा फर्क है इसमें इसके लार्वे के सामने। ये पानी में अगर इसका लार्वे की पहचान आसान है पैरालल दो और हॉरिजॉन्टल हाँ जी होंगे पैरालल होते हैं इसके जो डैगी वाले नहीं पैरालल होंगे पानी के एनुफ्लेज के ठीक है हॉरिजॉन्टल और हॉरिजॉन्टल मतलब पानी के हॉरिजॉन्टल पानी के पैरेलल और एनुफ्लेज के सॉरी क्यूलस के और एडिस के दोनों लटक रहे होंगे ठीक है हेड दोनों का नीचे है क्यूलस का और एडिस का साइफन ट्यूब दोनों के ऊपर है पानी के ऊपर पानी की सतह पर है जहां से ये सांस ले रहा है तो इसको आपने आइडेंटिफाई करना है कि आया कि वो क्यूलस है या एडिस है क्योंकि एनुफ्लेज का ऊपर चल गया क्यों पानी के ऊपर ऐसे लेटा हुआ ये लटक रहे होंगे हर टाइम या नीचे जाएंगे मूवमेंट करते हैं नीचे जाएंगे वहां पर जो पानी के अंदर जो भी है एल्जी है या कोई और माइक्रो ऑर्गेनिज्म है वहां से वो ये अपनी खुराक खाएगा इसके लार्वा और फिर खड़े हो गए वो और खाएंगे ये डेंगे वर्टिकल सर दोनों खड़े हैं वो मच्छर है ना सर एडिस भी है और उसका क्यूलस भी दोनों के लार्वे वो आधार से लटके होंगे वो लटके अब वो लटके तो पीछे की निशानी है उसको हम डीप करते हैं लेकिन मैं कहता हूं पहले आप ये देख लेंगे साइफन ट्यूब का क्लियर हो गया यहां पर ऊपर ठीक है कि एडिस की छोटी मोटी डार्क क्यूलस की पतली लंबी और लाइट कलर की है ठीक है और दोनों लटके हुए हैं सर उनका नीचे है और साइफन ट्यूब ऊपर है ये दो फर्क हो गए अब हम तीसरे फर्क की तरफ क्या आते हैं ये देखिए दोबारा अब आपको ये पता होना चाहिए कि ये जो लार्वा है ये किसका है
नहीं ना नहीं कर रही है तो पानी के साथ अब देखें मैंने दोबारा आपको बता दूं कि ये जो साइफर ट्यूब है ना देखें ये पतली है या ये पतली है ये भी पतली है गर्मी है लाइट लग रही है ये छोटी है मोटी है थोड़ी सी डार्क लग रही है तो ये किसका मटेरियल लगा हुआ है नहीं ये एडिस का छोटी मोटी डार्क ठीक है ये है एडिस का और लाइट कलर ये है क्यूलेक्स का जबकि एनोफिल्स मैंने आपको बताया कि वो पानी की सतह के साथ लेता हुआ क्योंकि एनोफिल जो है साइफन ट्यूब नहीं होती है उसमें वाल्व्स होते हैं जिसके जरिए सांस लेती है जबकि ये दोनों जो है साइफन ट्यूब से सांस लेते हैं ये थोड़ा सा बड़ा डीप हो सकता है छोटी मोटी डार्क और वाल्व का एक अच्छा हां ये वो एडिस का ये एडिस का और पतली लंबी और हल्के और वाल्व के दो बालों के ज्यादा ऊंचे वो है क्यूलेक्स का और जो हॉरिजॉन्टल है वो किसके है अच्छा ये डार्क की हालत में इसका इसकी दो से सात दिन हाँ दो से सात दिन अगर टेम्परेचर ज्यादा होगा तो ये जल्दी नेक्स्ट स्टेज चला जाएगा ठीक है और अगर टेम्परेचर जरा ठंडा है मौसम ठंडा है तो फिर ये इसका प्रोलॉन्ग हो जाएगा ये 10-12 दिन तक चला जाएगा नजर आया
हरोनाबाद देखा, ठीक हरोनाबाद देखा, इसका लार्वा नहीं रिकॉर्ड हुआ होगा, क्या है लड़ाई हमें भी हुआ लेकिन हम उसका शोध नहीं कराना चाहते। तो ये मैंने बताया था इसकी दो किस्में हैं, एडिस की, एक है एडिस इजिप्टाई और एक है एडिस एल्गोप्टस। और इसमें जो वायरस है उसका मैंने आपको बताया था नाम क्या है, फिलेरी वायरस है। इनमें थोड़ा सा फर्क है उसको हम आगे देख लेते हैं। ये एल्गोप्टस जो है इसके थोरक्स पर हेड के बाद थोरक्स आता है, उसके ऊपर एक लाइन होती है, जबकि इजिप्टाई जो है उसके थोरक्स पर दो से तेरह लाइन लगी होती है, वो तस्वीर से अभी आगे आ जाएगी। इसकी इसको कंट्रोल करने के लिए बेबी को अभी तक जो है वो तजर्बात किए जा रहे हैं, रिपोर्ट है कुछ मुल्कों में इसकी वैक्सीन भी बन चुकी है लेकिन वो शायद बहुत भी ज्यादा है या अभी स्टिल अभी वो अंडर ट्रायल है, तो मंत्रयान पे या लोकल मार्केट में अभी तक नहीं आई है। तो सिर्फ प्रिवेंशन जो है काफी ज्यादा बेस इसका सिर्फ वायरस कंट्रोल है हमारे पास। ये करता है कि डे टाइम वाइटर है और ये ज्यादा जो है ये साफ पानी में पाया पाया जाता है, वो पानी जो रुक गया है, वो पानी जो स्टैग्नेंट है, जेली की जो गटर का पानी चल रहा है, सीवरेज का पानी चल रहा है, नहर का पानी चल रहा है, जो रोज चल रहा है उसमें ये नहीं रिपोर्ट होगा आपको, आप ऐसे सर्वे भी कर लें। लेकिन वो पानी जो रुक गया है, मेरी छत पर टाइम पड़ा है, मेरी छत पर टूटे बर्तन पड़ा है, ऊपर से बारिश आई पानी आया वो रुक गया, वो जब तक उसको जाहिर नहीं करूंगा वो रुका हुआ है। और वो पानी क्या है, वो साफ पानी है, रात है सुबह है इसे कोई मसला नहीं है इसके अंदर, कोई अंडा की तादाद है सर ना। मैंने बताया कि एक मादा जो है वो कम से कम 500 अंडे देती है अपनी जिंदगी में, और एक और पांच बैच देती है, और एक बैच में 100 से 200 अंडा होता है, वो डिपेंड करता है खून पर, उसने उसने कितना खून चूसा है इंसान का, उस खून पर भी डिपेंड करता है कि वो कितने एग ले करेगी। ये कुछ जगह मोटी मोटी के जहाँ पर ये एडिस पाया जा सकता है, आपको कुछ पता है सर्वे आप कर रहे हैं हम भी करते हैं, खासतौर पर टायर जो है इसकी बेस्ट जगह है, एक टायर जो खुले टायर है, नंगे टायर है, कवर्ड नहीं है, और दूसरा कब्रिस्तान के जो भी प्याले पड़े हैं वो, ये सबसे मेन की जगह है। उसके अलावा और भी जगह हम लोग जगह के साथ ही निकलने के बाद इसका लार्वा निकलेगा, लार्वा पानी के ऊपर ऐसे लटका होगा और सर नीचे होगा, साइफर ट्यूब ऊपर हो गया, क्योंकि आप आपकी एक्सपर्टीज है या जब आप बार बार सर्वे करेंगे तो तब आपको पता चल जाएगा कि ये जो है ये लार्वे और लार्वा जो है वो एडिस का है या सीवरेज का। सर ये जब पानी को डिस्टर्ब करते हैं जी जी, इसका एक और भी है कि वो ये तो बिल्कुल सीधी ऊपर चला जाता है, हिप तिरछा हो के जाता है जी। मैं उसी की तरफ आ रहा था कि जब ये पानी के ऊपर ये मौजूद है, ये सांस ले रहा है, ठीक है, ये ट्यूलस भी हो सकता है, एडिस भी हो सकता है। जब हम इसको यहाँ पर पानी को हिलाएंगे किसी भी फिजिकली इसको हैंडल को छेड़ेंगे तो ये नीचे जाएगा। तो ये कहा जाता है कि ये जो एडिस का जो है ये लार्वा है ये सिग करता हुआ नीचे जाएगा, ये एस शेप एस होता है इधर का अलग ऐसे ऐसे ऐसे, ये मूवमेंट इसकी है, जबकि जो ट्यूलस की है वो ज्यादा स्ट्रेट टाइप की होती है, सीधा क्या सीधा आया, जबकि ये ऐसे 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 से करता होता है। मैंने सिर्फ दो तीन बार देखा है, तो ये एस शेप मूवमेंट आती है इसकी, सांप नुमा एस शेप ज़िगज़ैग ये इसकी मूवमेंट। अब ये मैंने थोड़ा सा फर्क बताया था कि जब ये दोनों एडिस के हैं, ये अगर यहाँ दीवार पर बैठे हो तो आप इसको आइडेंटिफाई कर सकते हैं, ये इसका एक लाइन है, ये इसके फोर पर ये दो लाइन है वाइट रंग की, जो एक लाइन वाला है एल्गोप्टस है और दो लाइन वाला जो है वो क्या है इजिप्टाई है, और ये दोनों ही मौजूद है हमारे मतलब, और ये दोनों कैरी करते हैं, दोनों कैरी करते हैं, दोनों कैरी करेंगे, दोनों इसको काज करेंगे इसका डिफरेंस है। हां जी, इतना फर्क नहीं लग रहा है, नहीं वो ये तस्वीर की तरफ से ना, ये आपकी ये थोरस है, इसमें ये बिल्कुल एक वाइट लाइन है, इसके दरमियान में दो लाइन है, उसके दरमियान में नहीं सब सेक्टर कर दो, और इससे भी जो एक से ज्यादा लाइन कह रहे हैं दो लाइन है वो उसका आ गया इजिप्टाई का, छोटी पड़ी कर दी आए कर रहे। अब ये देखें अब नजर आ एक लाइन दो लाइन, एक लाइन वाला है
एल्गोरिथम दो लाइन वाला इजिप्टाइट है बिल्कुल तो सेंटर में सेंटर में थोड़ा सा साइड में ये हेड से थोड़ा सा दाएं बाएं अब देखें एक लाइन नजर आ रही है वाजी हां ये एल्बो से मैंने याद किया एल्बो एक लाइन वाला एल्बो और ये इजिप्टाइट दो लाइन वाला दैट इज इजिप्टाइट दैट इज एल्गोरिथम है ना दो लाइन आ गई इसकी कोरस की याद भी के निशान के साथ ये इसके अंडे आ गए ये दोबारा लिखें आप इसके लार्वे को देखें ये साइफन ट्यूब छोटी मोटी छोटी है मोटी है छोटी और रंग में थोड़ा डार्क है लेकिन ये तब क्लियर होगा जब इसके साथ ही जो है वो क्यूलेस का लार्वा होगा अब रेफरेंस होगा तो पहचानना ये इसी के लार्वे ये दोबारा फिर इसको मैग्नीफाई किया गया है ये ना छोटी मोटी और डार्क है ये एडिस बार में की शक्ल भी ऐसे जैसे शिकर की होगी इस वक्त पाकिस्तान में तकरीबन डेंगू से मुतासर अफराद की तादाद 24,000 हो चुकी है और हमारे बहावलनगर में 19 पेशेंट रिपोर्ट हुए हैं फिलहाल ये 2019 की जनवरी से लेकर अब तक लेकिन वो कुछ ये है सबसे ज्यादा पेशावर में सबसे ज्यादा तो पिंडी में है पिंडी में और जो 19 पेशेंट बहावलनगर रिपोर्ट हुए वो सबके सब जो है वो सारे जो है वो बाइक से बहावलनगर आए हैं यानी कि कोई पिंडी काम कर रहा था कोई लाहौर जॉब करता है कोई कराची करता है तो वहां पर उसको डिंगी हुआ है तो वो फिर वहीं के अस्पताल गया तो जाहिर है वो आईडी कार्ड के जरिए उसको ट्रैक करते हैं तो इसलिए वो बहावलनगर खाते में 19 नाम आए हैं 19 में से 5 उन्होंने तो वहीं अपना ट्रीटमेंट करवाया था 14 ने यहाँ से ट्रीटमेंट करवाया 14 में से भी जो है वो 9 क्लियर हो चुके हैं मतलब वो सेहतयाब हो गए हैं और 5 जो है वो अभी भी अंडर ट्रीटमेंट है हमारे एक दो सिस्टम में ये भी इसकी बात कर रहे थे इसके बाद मैं दावत एक दावत को के नाम पर मदद से असिस्टेंट डायरेक्टर दावत ने बता वो आए और आज के सेशन के बारे से आपसे बात की ਤੁਸੀਂ ਇੱਥੇ ਆ ਕੇ ਖੜੇ ਹੋ ਜੋ ਸਾਹਮਣੇ ਇੱਥੇ ਆਹ ਤਰੀਕਾ ਠੀਕ ਹੈ ਜੀ एक दो तीन चार इस पे एक फोटो बना लें ठीक आमिर साहब ਆਸਾਨੀ ਹੁੰਦੀ ਹੈ ਐਗਜ਼ੈਕਟ ਤਕਰੀਬਨ ਅਸੀਂ ਦੇਖ ਸਕਦੇ ਹਾਂ 90 ਕਿਲੋਮੀਟਰ
ਦੂਸਰਾ ਸਾਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਕਿ ਨਕਸ਼ੇ ਦੇ ਮੁਤਾਬਿਕ ਕਿਹੜਾ ਚੱਕ ਕਿਹੜੀ ਯੂਸੀ ਦੇ ਵਿੱਚ ਆ ਰਹੀ ਹੈ, ਕਿਹੜੀ ਯੂਸੀ 'ਚ ਕਿੰਨੇ ਚੱਕ ਵਗੈਰਾ ਵਗੈਰਾ, ਜਿਹੜਾ ਤੁਹਾਡਾ ਜੂਰਿਸਡਿਕਸ਼ਨ ਹੈ ਉਹਦੇ ਬਾਰੇ ਤੁਹਾਨੂੰ ਅਸ ਬਾਰ ਹੋਣਾ ਚਾਹੀਦਾ ਕਿ ਉਹਦੇ 'ਚ ਕਿੰਨੇ ਯੂਸੀਆਂ ਨੇ ਔਰ ਹਰ ਯੂਸੀ ਕਿਹੜੇ ਵਿਲੇਜ ਨੇ ਔਰ ਕਿੰਨੇ ਵਿਲੇਜ ਔਰ ਉਹਨਾਂ ਦਾ ਡਿਸਟੈਂਸ ਕਿੱਥੇ ਔਰ ਹੋਰ ਅੱਗੇ ਕਰ ਲਓ ਹਰ ਚੱਕ ਦੇ ਵਿੱਚ ਕਿੰਨੇ ਰੰਬੇ ਨੇ ਟੋਟਲ ਲੈਂਡ ਹੈ ਕਿੰਨੀ ਰਕਬਾ ਕਿੰਨਾ ਹੈ ਔਰ ਫਿਰ ਹਰ ਉਸ ਚੱਕ ਦੇ ਵਿੱਚ ਕਾਬਲੇ ਕਾਸ਼ਤ ਕਿੰਨਾ ਹੈ ਕਾਟਨ ਇੱਕ ਬੜੀ ਮਸ਼ਹੂਰ ਦਾ ਮਿਸਾਲ ਦਿੰਦਾ ਹਾਂ ਜਿਹੜਾ ਵੀ ਕੰਮ ਅਸੀਂ ਆਪ ਹੀ ਕੋਸ਼ਿਸ਼ ਕਰੀਏ ਅਸੀਂ ਵੀ ਆਪਣੇ ਜਿਹੜੇ ਸਾਡੇ ਕੁਲੀਗਸ ਨੇ ਸਾਡੇ ਕੋਆਰਡੀਨੇਟਰਸ ਨੇ ਸਾਡੇ ਉੱਚੇ ਵੱਡੇ ਸਾਰੇ ਨੇ ਇਹ ਦੱਸਦੇ ਹੁੰਦੇ ਹਾਂ ਉਸ ਕੰਮ ਦੇ ਵਿੱਚ ਮਹਾਰਤ ਆ ਸਕਦਾ ਜਿਹੜਾ ਵੀ ਕਰਦੇ ਹੋ ਜਿਹਨੇ ਮੈਨੂੰ ਇਹ ਦੱਸਿਆ ਉਹਨੇ ਮਿਸਾਲ ਦਿੱਤੀ ਸੀ ਕਿ ਚਾਹੇ ਤੁਸੀਂ ਤਬਲਾ ਹੀ ਵਜਾਉਂਦੇ ਹੋ ਢੋਲ ਕੁੱਟਦੇ ਹੋ ਗਲੂਕਾਰ ਹੋ ਗਰਾਸੀ ਹੋ ਮਿਸਾਲ ਤੌਰ 'ਤੇ ਉਹ ਤਬਲਾ ਇੰਨਾ ਬੇਸੁਰਾ ਨਾ ਵਜਾਓ ਉਹਨੂੰ ਸੁਰ ਨਾ ਵਜਾਓ ਤਾਂ ਕਿ ਲੋਕ ਮਹਿਸੂਸ ਹੋਣ ਅਗਰ ਤੁਸੀਂ ਉਹ ਤਬਲਾ ਵਜਾ ਕੇ ਆਪਣਾ ਰਿਸਕ ਕਮਾ ਰਹੇ ਹੋ ਤਾਂ ਫਿਰ ਚੰਗੀ ਤਰ੍ਹਾਂ ਕਮਾਓ ਉਹਨੂੰ ਨਾ ਕਰ ਮੌਜੂਦਾ ਸਟਾਰੀ ਵਿੱਚ ਇਹ ਹੈ ਰਾਤ ਅਫਸਰ ਹੋ ਫੀਲਡ ਅਸਿਸਟੈਂਟ ਹੋ ਅਤੇ ਇਹ ਗੱਲਾਂ ਜਿਹੜੀਆਂ ਮੈਂ ਦੱਸੀਆਂ ਇਹ ਜ਼ਰੂਰ ਹੈ ਉਸ ਚੀਜ਼ ਆਪਣੀ ਫਿਰ ਉਸ ਕੰਮ ਵਿੱਚ ਇੰਨੀ ਮਹਾਰਤ ਹਾਸਿਲ ਕਰ ਲਓ ਕਿ ਅਗਰ ਤੁਸੀਂ ਅੱਗੇ ਪਿੱਛੇ ਹੋ ਜਾਂਦੇ ਜੀ ਮਿਸਾਲ ਤੌਰ 'ਤੇ ਅਮਰ ਸਾਹਿਬ ਨੂੰ ਮੈਂ ਕਰਨਾ ਰਿਜ਼ਵਾਨ ਸਾਹਿਬ ਨੇ ਸਾਡੇ ਠੀਕ ਇਸ ਸੈਂਸ ਵਿੱਚ ਮੈਂ ਅਗਰ ਕਹਾਂ ਤਾਂ ਅਮਰ ਸਾਹਿਬ ਸੁਬਹਾ ਆ ਕੇ ਦਫ਼ਤਰ ਹਾਜ਼ਰ ਲਾ ਕੇ ਅਗਰ ਚਲੇ ਜਾ ਅਤੇ ਮਾਰ ਸਾਹਿਬ ਲੱਭਦੇ ਫਿਰਨਗੇ ਜਾਂ ਸਾਡਾ ਰਾਤ ਅਫਸਰ ਕਿੱਥੇ ਹੈਗਾ ਇਹ ਕੰਮ ਨਹੀਂ ਕਰਾਉਣਾ ਉਹ ਵੀ ਕਰਾਉਣਾ ਉਹ ਵੀ ਕਰਾਉਣਾ ਉਹ ਵੀ ਕਰਾਉਣਾ ਪੰਜ ਸਾਹਿਬ ਲਿਸਟਾਂ ਬਣਾ ਕੇ ਰੱਖੀ ਬੈਠੇ ਕਿਉਂਕਿ ਇਹ ਅਗਰ ਉਹ ਹੋ ਜਾਏਗਾ ਨਹੀਂ ਹੋਣਗੇ ਤਾਂ ਪੈਂਡਿੰਗ ਹੋ ਜਾਏਗਾ ਕੰਮ ਉਸ ਤੋਂ ਬਗੈਰ ਹੋਣਾ ਨਹੀਂ ਮੈਂ ਪਰ ਕੋਸ਼ਿਸ਼ ਕੀਤੀ ਹੈ ਕਿ ਹਰ ਮਾਮਲਾਤ ਦੇ ਵਿੱਚ ਇਸੇ ਤਰੀਕੇ ਨਾਲ ਬੰਦਾ ਵਿਲਿੰਗ ਦੇ ਨਾਲ ਔਰ ਦਿਆਨਤਦਾਰੀ ਦੇ ਨਾਲ ਕੰਮ ਕਰੇ ਇਹ ਥੋੜ੍ਹੀ ਜਿਹੀ ਵੈਸੇ ਹੀ ਸਵੇਰ ਰਾਹੀਂ ਲਗਾ ਰਹੇ ਹਾਂ ਬਤੌਰ ਬਜ਼ੁਰਗ ਦੇ ਤੌਰ 'ਤੇ ਦੱਸਣਾ ਫਰਜ਼ ਸਮਝ ਅਤੇ ਬਾਕੀ ਜਿਹੜਾ ਅੱਜ ਰਿਜ਼ਵਾਨ ਸਾਹਿਬ ਨੇ ਮਾਸ਼ਾਅੱਲਾ ਬੜਾ ਅੱਛਾ ਸੈਰ ਹਾਸਿਲ ਕਿਸਮ ਦੀ ਸਾਰਿਆਂ ਨੂੰ ਉਹਦੀ ਸ਼ਕਲ 'ਤੇ ਤਾਂ ਪਤਾ ਲੱਗ ਗਿਆ ਵੀ ਇਹ ਮੱਛਰ ਜਿਹੜਾ ਹੈ ਡੈਂਗੀ ਫੈਲਾਉਂਦਾ ਹੈ ਖਾਸ ਤੌਰ 'ਤੇ ਡੈਂਗੀ ਔਰ ਇਹਦੇ ਹੋਰ ਵੀ ਸਪੀਸੀਜ਼ ਨੇ ਲੇਕਿਨ ਜ਼ਿਆਦਾ ਸਾਡੇ ਕੋਲ ਇਹ ਪਾਇਆ ਜਾਂਦਾ ਇਸ ਦੀ ਹੈਬਿਟ ਕੀ ਹੈ ਰਹਿਣ ਸਹਿਣ ਦਾ ਤਰੀਕਾ ਕੀ ਹੈ ਹੱਲਣ ਫੁੱਲਣ ਦਾ ਰੀਪ੍ਰੋਡਕਸ਼ਨ ਦਾ ਤਰੀਕਾ ਕੀ ਹੈ ਵੀ ਆਪਣੀ ਸ਼ਕਲੋ ਸੂਰਤ ਹਰ ਮਰਲੇ ਦੀ ਕੀ ਸ਼ਕਲ ਹੈ ਤੁਹਾਨੂੰ ਪਤਾ ਕਿ ਚਾਰ ਸ਼ਕਲਾਂ ਹੁੰਦੀਆਂ ਨੇ ਆਮ ਤੌਰ 'ਤੇ ਤਮਾਮ ਕੀੜਿਆਂ ਦੀ ਨਰ ਮਾਦਾ ਆਪਸ ਵਿੱਚ ਮਿਲਾਪ ਕਰਦੇ ਨੇ ਫਿਰ ਅੰਡੇ ਦਿੰਦੇ ਨੇ ਅੰਡੇ ਤੋਂ ਲਾਰਵਾ ਨਿਕਲਦਾ ਲਾਰਵੇ 'ਚ ਪਿਊਪਾ ਬਣਦਾ ਪਿਊਪਲ ਗਰਭ ਲੱਗ ਜਾਂਦੇ ਨੇ ਪਰਵਾਨਾ ਬਣ ਜਾਂਦਾ ਗੁਲਾਬੀ ਸੁੰਡੀ ਲਸ਼ਕਰੀ ਸੁੰਡੀ ਸਵੈਮ ਮੱਖੀ ਇਹਨਾਂ ਦਾ ਵੀ ਇਹੀ ਤਰੀਕਾ ਥਾ ਤਕਰੀਬਨ ਕਿਉਂਕਿ ਇਹ ਕੀੜਾ ਲਿਹਾਜ਼ਾ ਉਹ ਵੀ ਇਸ 'ਤੇ ਫਿੱਟ ਹੁੰਦਾ ਮੇਨ ਸਾਡਾ ਹੈ ਕਿ ਅਸੀਂ ਕਿਧਰੇ ਜਾਂਦੇ ਹਾਂ ਕਿਧਰੇ ਪਾਣੀ ਖੜ੍ਹਾ ਹੈ ਖਾਸ ਤੌਰ 'ਤੇ ਤੁਸੀਂ ਤਲਾਸ਼ ਕਰੋ ਇਹਨੂੰ ਜਿਹੜੇ ਬਿਲਡਿੰਗਸ ਨੇ ਅੱਜ ਕੱਲ੍ਹ ਦੇ ਬਣਦੀਆਂ ਪਈਆਂ ਨੇ ਜਿਹੜੀਆਂ ਦੋ ਦੋ ਮੰਜ਼ਿਲਾ ਤਹਿ ਖਾਂਦੇ ਮਰਦੇ ਪੈ ਰਹੇ ਉਹਨਾਂ ਬਿਲਡਿੰਗਾਂ 'ਚ ਜਿਹੜਾ ਪਾਣੀ ਬਾਰਿਸ਼ ਦਾ ਖੜ੍ਹਾ ਹੈ ਜਾਂ ਪਾਣੀ ਮੁੜ ਕੇ ਖੜ੍ਹਾ ਹੈ ਜਾਂ ਮਿਸਤਰੀਆਂ ਨੇ ਉਹ ਪਾਣੀ ਲਾਇਆ ਅਤੇ ਉਹ ਥੱਲੇ ਖੜ੍ਹਾ ਹੋ ਜਾਂਦਾ ਉਸ ਪਾਣੀ ਦੇ ਵਿੱਚ ਇਹ ਜ਼ਰੂਰ ਹੋਏਗਾ ਇਹ ਤੁਸੀਂ ਲੱਭ ਕੇ ਵੇਖ ਲਿਆ ਜਾਂ ਪਾਣੀ ਖੜ੍ਹਾ ਤਾਂ ਕੋਈ ਨਾ ਕੋਈ ਉੱਥੇ ਮੱਛਰ ਕਿਰਦਾ ਕਰਾਉਂਦਾ ਉੱਥੇ ਇਸੇ ਤਰ੍ਹਾਂ ਟਾਇਰਾਂ ਦੇ ਸ਼ਾਕਸ ਜਿਹੜੀਆਂ ਨੇ ਉਹ ਇਹਨੂੰ ਬੜੀ ਅਫੈਕਟ ਕਰਦੀਆਂ ਨੇ ਖਾਸ ਤੌਰ 'ਤੇ ਉਹਦੇ ਸਮੈਲ ਹੈ ਉਹ ਇਸ ਇਹਨੂੰ ਬੜੀ ਕਸ਼ਿਸ਼ ਇਹਦੇ ਵਾਸਤੇ ਹੈ ਕਿ ਉੱਥੇ ਜਾ ਕੇ ਇਹਨੇ ਲਾਜ਼ਮੀ ਦੇ ਦੇਣਾ ਚਾਹੇ ਉੱਥੇ ਪਾਣੀ ਨਾ ਵੀ ਹੋਵੇ ਗਿੱਲਾ ਵੀ ਹੋਵੇ ਤਾਂ ਇਹਨੇ ਉੱਥੇ ਕੰਮ ਕੀਤਾ ਅਤੇ ਇਹਦੇ ਅੱਡੇ ਜਿਹੜੇ ਨੇ ਉਹ ਅੱਗੇ ਜ਼ਿਕਰ ਕਰ ਰਿਹਾ ਸੀ ਕਾਫੀ ਅਰਸੇ ਤੱਕ ਵਾਇਬਲ ਰਹਿੰਦੇ ਨੇ ਥੋੜ੍ਹਾ ਬਹੁਤ ਹੀ ਇਹਨੂੰ ਟੈਂਪਰੇਚਰ ਮਾਇਸਚਰ ਅਗਰ ਸਹੀ ਮਿਲ ਜਾਵੇ ਤਾਂ ਇਹ ਜ਼ਿੰਦਾ ਰਹਿੰਦਾ ਮਰਦਾ ਨਹੀਂ ਹੈ ਉਹਦੇ 'ਚ ਕਈ ਵੀ ਮਹੀਨੇ ਬਾਅਦ ਵੀ ਇਹ ਹੈਚਿੰਗ ਹੋ ਜਾਂਦੀ ਕਿਉਂ ਨਹੀਂ ਇਹ ਵੀ ਇੱਕ ਸਾਲ ਕਮ ਅਸਮ ਬਹੁਤ ਜੀ ਗੱਲ ਮੈਂ ਤਾਂ ਜ਼ਰਾ ਵੈਸੇ ਥੋੜ੍ਹਾ ਜਿਹਾ ਅਰਸਾ ਦੱਸ ਰਿਹਾ ਸੀ ਕਿ ਸਾਲ ਤੱਕ ਵੀ ਇਹ ਜਿਹੜਾ ਨਿਕਲ ਸਕਦਾ ਅਗਰ ਇਹਨੂੰ ਮਾਹੌਲ ਸਹੀ ਮੇਸਰ ਆ ਜਾਏ ਤਾਂ ਕਿਵੇਂ ਕਿ ਗੱਲ ਹੋ ਜਾਵੇ ਬਹਰਲ ਇਹਨਾਂ ਨੂੰ ਬਚਾਓ ਦੇ ਤਰੀਕੇ ਬੜੇ ਆਪਾਂ ਸੁਣਦੇ ਰਹਿੰਦੇ ਹੈਗੇ ਉਹਦੇ ਵਿੱਚ ਹੈ ਕਿ ਸਵੇਰ ਤੋਂ ਸ਼ਾਮ ਜਿਹੜਾ ਹੈ ਬੱਚਿਆਂ ਨੂੰ ਤੁਸੀਂ ਆਪਣੀ ਖੁੱਲ੍ਹੀ ਕਮੀਜ਼ਾਂ ਨਾਲ ਪਵਾਓ ਜਿਹੜੇ ਬਾਜ਼ੂ ਨੰਗੇ ਹੋ ਕੇ ਨਾ ਅੱਜ ਕੱਲ੍ਹ ਫੈਸ਼ਨ ਹੈ ਲੱਤਾਂ ਲੱਗੀਆਂ ਆਪ ਪਵਾ ਦਿੰਦੇ ਨੇ ਕੱਛੇ ਪਵਾ ਕੇ ਉਹ ਨਾ ਪਵਾਓ ਖਸੂਸਾਂ ਸ਼ਾਮ ਉਸ ਵੇਲੇ ਟਹਿਲ ਕੇ ਬਿਲਕੁਲ ਐਕਟਿਵ ਹੁੰਦਾ ਔਰ ਇਹ ਲਾਈਟ ਵੀ ਉਹ ਉਸੇ ਟਾਈਮ ਕਰਦਾ ਸੁਬਹਾ ਦੇ ਟਾਈਮ ਔਰ ਸ਼ਾਮ ਦੇ ਟਾਈਮ ਕੋਈ ਮਹਿਸੂਸ ਵਕਤ ਵੀ ਨਿਕਲ ਲਓ ਵੀ ਇੰਨੇ ਵਜੇ ਕੇ ਇੰਨੇ ਕਿ ਲੈ ਕਰਦੇ ਨੇ ਸੁਬਹਾ ਫਿਰ ਇਹਦੇ 'ਚ ਮੁਖਤਲਿਫ ਕਰੀਮਾਂ ਨੇ ਲੋਸ਼ਨ ਹੈ ਜੀ ਅਗਰ ਆਪਣੇ ਕੋਲ ਮੱਛਰਦਾਨੀ ਨਹੀਂ ਹੈ ਮੱਛਰਦਾਨੀ ਹੈ ਬੜੇ ਵੈਲਰ ਕੋਲ ਅੱਗੇ ਤਾਂ ਤੁਸੀਂ
ਅਸੀਂ ਆਪਣਾ ਹੀ ਆਖਦੇ ਹਾਂ ਲੋਕਾਂ ਦੇ ਬੱਚਿਆਂ ਨੂੰ ਆਪਣੇ ਘਰ ਦੇ ਬਾਰਾਂ ਲੋਕਾਂ ਦੇ ਅੱਖਾਂ ਦੇ ਜਿਹੜੇ ਖੁੱਲ੍ਹੇ ਨੇ ਮੂੰਹ ਔਰ ਅੱਖਾਂ ਉਸ 'ਤੇ ਉਹ ਮੋੜ ਕਿਹੜਾ ਕੁਛ ਮੌਸਪਲ ਹੈ ਉਹ ਅਗਰ ਆ ਰਿਹਾ ਤਾਂ ਉਹਦੇ ਜਿਹੜੀ ਐਕਟਿਵ ਹੈ ਉਹ ਉਸੇ ਨਾਮਾਂ 'ਤੇ ਵੀ ਆ ਰਿਹਾ ਜੇਲ੍ਹ 'ਚ ਨਿਕਲ ਗਿਆ ਉਹ ਐਕਟਿਵ ਮੌਜੂਦ ਹੈ ਮੌਸਪਲ ਹੋਰ ਟੈਕਨੀਕਲ ਇੰਗਰੀਡੈਂਟ ਹੈ ਸੈਪਰ ਦੇ ਸਪਰੇ ਹੈ ਜ਼ਹਿਰ ਉਹ ਜ਼ਹਿਰ ਨਹੀਂ ਹੈ ਬੜਾ ਆਸਾਨ ਜਿਹਾ ਉਹ ਉਸ ਨਾਂ 'ਤੇ ਵੀ ਆ ਰਿਹਾ ਅਤੇ ਰਿਪੋਰਟ ਵੀ ਹੋ ਰਿਹਾ ਸੀ ਬਹੁਤ ਸਾਰਾ ਸਾਰਾ ਕਰਦੇ ਸਾਰੇ ਫਿਰ ਪੈਕਿੰਗ ਛੋਟੀ ਆਈ ਸਕੇ ਅਗਰ ਕੁਝ ਵੀ ਨਹੀਂ ਮਿਲਦਾ ਤੇ ਸਰੋਂ ਦਾ ਕਾਲਾ ਮੀਰਾ ਦਾ ਤੇਲ ਹੀ ਮਾਲ ਕੁਛ ਨਾ ਕੁਛ ਤੇ ਇਹਦੇ ਨਾਲ ਬਚਤ ਰਹੇਗੀ ਅਗਰ ਉਹ ਨਹੀਂ ਮਿਲਦੀ ਇਹ ਬੜਾ ਜ਼ਰੂਰੀ ਹੈ ਕਿਉਂਕਿ ਇਹਦੀ ਅਸੀਂ ਮਰੀਜ਼ ਇਹਨਾਂ ਦੇ ਦੱਸੇ ਹੋਏ ਆਪਣੀ ਅੱਖਾਂ ਨਾਲ ਦੇਖੇ ਨੇ ਅਤੇ ਇੰਤਹਾਈ ਖੌਫਨਾਕ ਸੂਰਤ ਹਾਲ ਹੋ ਜਾਂਦੀ ਹੈ ਅਗਰ ਹੁਣ ਤੱਕ ਇਹਦੇ ਮਤਲਬ ਵੈਕਸੀਨਾਂ ਵੀ ਹੈਗੇ ਨੇ ਅਗਰ ਐਡਵਾਂਸ ਤੁਸੀਂ ਲਾ ਲਓ ਉਸ ਤੋਂ ਬਾਅਦ ਇਹਦੇ ਬਜ਼ੁਰਗ ਦੇ ਮਈਅਰ ਵੀ ਬਹੁਤ ਸਾਰੇ ਨੇ ਬੁਖਾਰ ਨੂੰ ਕੰਮ ਹੋ ਜਾਂਦਾ ਸ਼ੁਰੂ ਸ਼ੁਰੂ 2010-11 'ਚ ਬੜਾ ਆਇਆ ਸੀ ਤਕਰੀਬਨ 400 ਬੰਦਾ ਬਹੁਤ ਹੋ ਗਿਆ ਸੀ ਲਾਹੌਰ ਲਾਹੌਰ ਲੋਕ ਸਾਰੇ ਸਾਡੀ ਡਿਊਟੀ ਰਿਮਾਨ ਸਾਹਿਬ ਦੀ ਸਾਡੀ ਉਹਨਾਂ ਦੀ ਅਸੀਂ ਲੋਕਾਂ ਦੇ ਘਰਾਂ 'ਚ ਜਾ ਕੇ ਇਹਨਾਂ ਦੀ ਸਰਵੇਲੈਂਸ ਕਰਦੇ ਸੀ ਉਹਨਾਂ ਦੇ ਘਰਾਂ ਦੇ ਵਿੱਚ ਅਕਸਰ ਕਬੂਤਰਾਂ ਵਾਸਤੇ ਪਾਣੀ ਰੱਖਿਆ ਹੋਇਆ ਛੱਤਾਂ 'ਤੇ ਉਹਦੇ ਵਿੱਚ ਜਾ ਕੇ ਇਹਦੇ ਅੰਡੇ ਦੇ ਮਿਲਦੇ ਸੀ ਸਾਨੂੰ ਲਾਰਵੇ ਉਹਦੇ 'ਚ ਮੌਜੂਦ ਹੁੰਦੇ ਸੀ ਕਿਉਂਕਿ ਉਹ ਕਈ ਕਈ ਦਿਨ ਜਿਹੜਾ ਨਾ ਤਾਂ ਕਬੂਤਰਾਂ ਦਾ ਪਾਣੀ ਬਦਲਿਆ ਜਾਂਦਾ ਸੀ ਉਵੇਂ ਹੀ ਪਿਆ ਰਹਿੰਦਾ ਜਾਂ ਛੱਤਾਂ ਦੇ ਉੱਤੇ ਕੋਈ ਕਾਠ ਕਬਾੜ ਲੋਕ ਸੁੱਟ ਦਿੰਦੇ ਨੇ ਬੋਤਲਾਂ ਸੁੱਟ ਦਿੰਦੇ ਨੇ ਵੈਕਸੀਨ ਵਗੈਰਾ ਖਾਲੀ ਬੋਤਲਾਂ ਸੁੱਟ ਦਿੰਦੇ ਨੇ ਬਵਾ ਢੱਕਣਾ ਹੁਣ ਇਹਦੀ ਸੁੱਟ ਆ ਕਿ ਢੱਕਣ ਅਗਰ ਤਾਂ ਮੂੰਹ ਤਾਂ ਡਿੱਗ ਪਿਆ ਤਾਂ ਬੱਚਤ ਹੈ ਅਗਰ ਉੱਤੇ ਸਿੱਧਾ ਡਿੱਗ ਪਿਆ ਔਰ ਉਹਦੇ ਵਿੱਚ ਚੰਦ ਕਤਰੇ ਪਾਣੀ 'ਤੇ ਚਲੇ ਗਏ ਅਤੇ ਉਹਦਾ ਘਰ ਬਣ ਗਿਆ ਉੱਥੇ ਲਾਜ਼ਮੀ ਜਾ ਕੇ ਅੰਡੇ ਦੇਗਾ ਤਾਂ ਉਹਦੇ ਵਿੱਚ ਲਾਰਵਾ ਵੀ ਮੌਜੂਦ ਰਹੇਗਾ ਇਵੇਂ ਗਟਰ ਜਿਹੜੇ ਨੇ ਸ਼ਹਿਰਾਂ ਦੇ ਵਿੱਚ ਨੇ ਸਾਡੇ ਅਤੇ ਹੋਰ ਤਰ੍ਹਾਂ ਦੇ ਅਕਸਰ ਜਗ੍ਹਾ 'ਤੇ ਗਟਰ ਦੇ ਢੱਕਣ ਜਿਹੜੇ ਨੇ ਉਹਨਾਂ ਦੇ ਵਿੱਚ ਛੋਟੇ ਛੋਟੇ ਗਰੂਵ ਨੇ ਉਭਾਰ ਨੇ ਔਰ ਝੁਕਾਓ ਨੇ ਉਭਾਰ ਝੁਕਾਓ ਉਹ ਜਿਹੜਾ ਝੁਕਾਓ ਹੈ ਉੱਥੇ ਅਗਰ ਚੰਦ ਕਤਰੇ ਪਾਣੀ 'ਤੇ ਡਿੱਗ ਪਿਆ ਬਾਰਿਸ਼ ਆ ਗਈ ਜਾਂ ਵੈਸੇ ਕਿਸੇ ਨੇ ਰੋੜ ਦਿੱਤੇ ਔਰ ਖੜਾ ਹੋ ਗਿਆ ਅਤੇ ਉਹਦੇ ਵਿੱਚ ਵੀ ਜਾ ਕੇ ਚੁੱਕੇ ਸਾਫ਼ ਪਾਣੀ ਚੰਦੇ ਦੇਣਾ ਪਸੰਦ ਕਰਦਾ ਉੱਥੇ ਜਾ ਕੇ ਬਹੁਤ ਜ਼ਿਆਦਾ ਇਹਦੀ ਪਰਵਰਿਸ਼ ਹੁੰਦੀ ਹੈ ਔਰ ਉਹਨੂੰ ਗਰੂਵ ਮਿਲ ਜਾਂਦੀ ਲਿਖਣ ਦੀ ਵੀ ਜਗ੍ਹਾ ਮਿਲ ਜਾਂਦੀ ਇਸੇ ਤਰ੍ਹਾਂ ਟੈਰਸ ਨੇ ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਕਬਰਿਸਤਾਨ ਦੇ ਵਿੱਚ ਖਾਸ ਤੌਰ 'ਤੇ ਜਿੰਨੇ ਵੀ ਨੇ ਤੁਸੀਂ ਉਹਨਾਂ 'ਤੇ ਦੇਖੋਗੇ ਕਿ ਜਾਂ ਤਾਂ ਇੱਥੇ ਫਰੈਸ਼ ਪਾਣੀ ਹੋਏਗਾ ਜਾਂ ਫਿਰ ਇਹਨਾਂ ਦੇ ਜਿਹੜੇ ਪਿਆਲੇ ਨੇ ਉਲਟੇ ਹੋਏ ਪਏ ਉਹ ਇੱਕ ਇਹ ਵੀ ਗੌਰਮੈਂਟ ਨੇ ਔਰ ਮਹਿਕਮਾ ਜ਼ਰਾਬ ਨੇ ਸਾਰਿਆਂ ਦੀ ਮਤਲਬ ਇਹ ਓਵਰਆਲ ਚੁੱਕੀ ਸਾਡੀ ਜ਼ਿੰਮੇਵਾਰੀ ਸਭ ਨੇ ਆਪਣੀ ਕਾਰਵਾਈ ਕਰਕੇ ਕਬਰਿਸਤਾਨ ਦੇ ਜਿਹੜੇ ਪਿਆਲੇ ਮਿੱਟੀ ਦੇ ਨੇ ਖਾਸ ਤੌਰ 'ਤੇ ਉਹਨੂੰ ਉਹਦਾ ਮਾਰਨ ਕਾਰਨ ਉਹਦੇ ਪਾਣੀ ਖੜਾ ਇਸ ਤੋਂ ਇਲਾਵਾ ਅਕਸਰ ਟੈਂਕੀਆਂ ਜਿਹੜੀਆਂ ਪੁਰਾਣੀਆਂ ਬਣੀਆਂ ਹੋਈਆਂ ਨੇ ਉਹ ਲੀਕ ਹੁੰਦੀਆਂ ਰਹਿੰਦੀਆਂ ਹੁੰਦੀਆਂ ਅਤੇ ਪਾਣੀ ਥੱਲੇ ਕਿਸੇ ਨਾ ਕਿਸੇ ਖੁੱਡ ਦੇ ਵਿੱਚ ਜਾਂ ਕੋਈ ਨਾ ਕੋਈ ਜਗ੍ਹਾ ਅੱਛਾ ਫਿਰ ਅਸੀਂ ਸ਼ਬਨਮ ਸੁੱਟ ਦਿੰਦੇ ਹਾਂ ਵੀ ਛੱਤਾਂ 'ਤੇ ਜਾਂ ਐਵੇਂ ਪਿਆ ਬਾਰਿਸ਼ ਹੋਈ ਜਾਂ ਸ਼ਬਨਮ ਔਸ ਪਈ ਉਹਦੇ ਉੱਤੇ ਚੰਦ ਕਰਦੇ ਸ਼ਾਪਰ ਸੁੱਟਦੇ ਹੀ ਅਤੇ ਉਹਦੇ ਵਿੱਚ ਵੜ ਕੇ ਉੱਥੇ ਅੰਡੇ ਦੇ ਦਿੰਦਾ ਉਹ ਬੜੀ ਬਿਹਤਰੀਨ ਇਹਦੀ ਲੈਚਿੰਗ ਦੀ ਲੈਚਰੀ ਬਣ ਜਾਂਦੀ ਇਹ ਚੰਦ ਜਿਹੜੀਆਂ ਨੇ ਨਾ ਆਮ ਲੋਕਾਂ ਨੂੰ ਨਹੀਂ ਪਤਾ ਜਾਂ ਉਹਨੂੰ ਇੰਪੋਰਟੈਂਟ ਹੀ ਨਹੀਂ ਦੇ ਇਹਨਾਂ ਨੂੰ ਜਾ ਕੇ ਲੱਗਣਾ ਅਸੀਂ ਉਹਨਾਂ ਨੂੰ ਤਲਫ ਕਰਾ ਮੇਨ ਸਾਡੀ ਜ਼ਿੰਮੇਵਾਰੀ ਅਜੇ ਸਪਰੇ ਦਾ ਤਾਂ ਪ੍ਰੋਗਰਾਮ ਕੋਈ ਨਹੀਂ ਹੈਗਾ ਆਪਣੇ ਜ਼ਿਲ੍ਹੇ ਗੌਰਮੈਂਟ ਦਾ ਕਿਉਂਕਿ ਉਹ ਕਰਨਾ ਪੈਂਦਾ ਥੋੜ੍ਹਾ ਜਿਹਾ ਮੇਲਾ ਵਾਲੇ ਸਾਰਾ ਕੁਛ ਜ਼ਬਾਨੀ ਕਲਾਮੀ ਔਰ ਕਾਗਜ਼ੀ ਔਰ ਇਹ ਕੰਮ ਹੋ ਰਿਹਾ ਥੋੜ੍ਹਾ ਫਿਰ ਆ ਸਾਡਾ ਜਿਹੜਾ ਐਂਡਰਾਇਡ ਯੂਜ਼ਰ ਨੇ 5-6 ਨੇ ਉਹ ਡੇਲੀ ਬੇਸ 'ਤੇ ਕੀ ਐਕਟੀਵਿਟੀ ਅਸੀਂ ਦੇ ਰਹੇ ਹਾਂ ਬਕਾਇਦਾ ਉਹਦਾ ਹਿਸਾਬ ਕਿਤਾਬ ਰੱਖਿਆ ਕਮੇਟੀ DERC ਤਹਿਸੀਲ ਐਮਰਜੈਂਸੀ ਰਿਸਪਾਂਸ ਕਮੇਟੀ ਉਹਦੇ ਵਿੱਚ ਡਿਸਟ੍ਰਿਕਟ ਦੇ ਵਿੱਚ ਸਾਨੂੰ ਰਿਪ੍ਰਜੈਂਟੇਸ਼ਨ ਦਿੱਤੀ ਹੋਈ ਹੈ ਤਹਿਸੀਲ ਵਾਲੇ ਦੇ ਵਿੱਚ ਮਾਰ ਰਿਆਜ਼ ਸਾਹਿਬ ਰਿਜ਼ਵਾਨ ਸਾਹਿਬ ਕਿ ਜਾਂਦੇ ਨੇ ਡੇਲੀ ਬੇਸ 'ਤੇ ਵਿਜਿਟ ਅਟੈਂਡ ਕਰਦੇ ਨੇ ਉੱਥੇ ਵੀ ਕਈ ਸਾਰੀ ਕਾਰਵਾਈਆਂ ਹੁੰਦੀਆਂ ਨੇ ਉਹ ਗੌਰਮੈਂਟ ਨੂੰ ਫਿਰ ਡੇਲੀ ਬੇਸ 'ਤੇ ਉਸਦੀ ਮਿਨਟਸ ਆਫ ਮੀਟਿੰਗ ਵੀ ਜਾਰੀ ਹੁੰਦੇ ਨੇ ਆਪਣਾ ਰਜਿਸਟਰ ਸਾਹਿਬ ਦੀ ਜ਼ੇਰੇ ਨਿਗਰਾਨੀ ਹੁੰਦਾ ਨਾ ਔਰ ਇਸੇ ਤਰ੍ਹਾਂ ਦੀ ਤਸੀਲ ਮੈਂ ਜੋ ਮੁਤਲਕਾ ਏਸੀ ਸਾਹਿਬ ਦੀ ਜ਼ੇਰੇ ਨਿਗਰਾਨੀ ਕਮੇਟੀ ਉੱਤੇ ਹੁੰਦੀ ਉਹਨਾਂ ਨਾਲ ਮੀਟਿੰਗ ਹੁੰਦੀ ਔਰ ਕੱਲ੍ਹ ਦੀ ਜਿਹੜੀ ਕਾਰਵਾਈ ਹੁੰਦੀ ਉਸਨੂੰ ਰਿਵਿਊ ਕੀਤਾ ਜਾਂਦਾ ਔਰ ਅਕਸਰ ਜਿਹੜੇ ਕੰਮ ਐਕਟੀਵਿਟੀ ਭੇਜਣ ਵਾਲੇ ਨੇ ਮਹਿਕਮੇ ਉਹਨਾਂ ਦੀ ਝਾੜ ਪੱਟੀ ਵੀ ਹੁੰਦੀ ਅੱਛੀ ਖਾਸੀ ਪਿਛਲੇ ਦਿਨਾਂ 'ਚ ਸ਼ੁਰੂ ਸ਼ੁਰੂ ਦੇ ਹੈਲਥ ਡਿਪਾਰਟਮੈਂਟ ਦੀ ਬੜੀ ਝਾੜ ਪੱਟੀ ਹੋਈ ਉਹਨਾਂ ਦੇ CEO ਦੀ ਉਹਨਾਂ ਦੇ ਜਿਹੜੇ ਦੀਗਰ ਅਸਾਬ ਨੇ ਉਹ ਇਸ ਵਜ੍ਹਾ ਨਾਲ ਕਿ ਉਹਨਾਂ
ਕੋਈ ਗਲਤ ਗੱਲ ਨਹੀਂ ਕੀਤੀ ਸੀ ਯਾਨੀ ਪ੍ਰੈਜੈਂਟੇਸ਼ਨ ਜਿਵੇਂ ਜਮਾ ਕਰਾਈ ਹੋਣ ਤਹਿਸੀਲ ਵਾਈਜ਼ ਕਿਸੇ ਤਹਿਸੀਲ ਦੀ 26,000 ਹੈ ਕਿਸੇ ਦੀ 15,000 ਨੂੰ ਸਮਝ ਜਦੋਂ ਪੁੱਛਿਆ ਕਿ ਹਫ਼ਤੇ ਦੀਆਂ ਨੇ ਕਿ ਦਿਨ ਦੀਆਂ ਨੇ ਹੁਣ ਇਹੀ ਪਤਾ ਸੀ ਕਿ ਪੂਰੇ ਹਫ਼ਤੇ ਦੀਆਂ ਨੇ ਕਿ ਦਿਨ ਕੋਈ ਕੁਛ ਕਵੇ ਕੋਈ ਕੁਛ ਕਵੇ ਫਿਰ ਫਸ ਗਿਆ ਫਿਰ ਜਨਾਬ ਜਦੋਂ SNA ਸਾਹਿਬਾਂ ਨੇ ਐਕਚੁਅਲੀ ਕੱਢੀਆਂ ਉਹ 400 ਸਨ ਕਿਤੇ 96,000 ਅਤੇ ਕਿਤੇ 1500 ਜਾਂ 2,000 ਇਸ ਵਜ੍ਹਾ ਨਾਲ ਉਹਨੂੰ ਮਤਲਬ ਗਲਤ ਬਿਆਨ ਕਰਨ ਨਾਲ ਉਹਨਾਂ ਦੇ ਵਿੱਚ ਸੀ ਉਹ ਐਕਟੀਵਿਟੀ ਕਰ ਰਹੇ ਨੇ ਸਰਵਿਲੈਂਸ ਨਹੀਂ ਹੈ ਨਾ ਹੀ ਤੁਹਾਡੇ ਕੋਲ ਅਜੇ ਜ਼ਿੰਮੇਵਾਰੀ ਦਿੱਤੀ ਗਈ ਕਿ ਤੁਸੀਂ ਆਪਣੇ ਐਂਡਰਾਇਡ ਸੈੱਲ ਦੇ ਜ਼ਰੀਏ ਡੈਸ਼ਬੋਰਡ ਦੀ ਸਟੱਡੀ ਲਈ ਅਜੇ ਬਚੇ ਹੋਏ ਬਾਕੀ ਜਿਹੜਾ ਹੈ ਇਨਸ਼ਾਅੱਲਾ ਸੀਜ਼ਨ ਥੋੜ੍ਹਾ ਰਹਿ ਗਿਆ ਕਿਉਂਕਿ ਟੈਂਪਰੇਚਰ ਜੋ ਵੀ ਹੈ ਨਵੰਬਰ ਚੜ੍ਹੇਗਾ ਇਨਸ਼ਾਅੱਲਾ ਇੰਨਾ ਕਿ ਡਾਊਨ ਹੋ ਜਾਏਗਾ ਕਿ ਉਸ ਤੋਂ ਬਾਅਦ ਇਹਦੀ ਪਰਵਰਿਸ਼ ਇਹਦੀ ਪ੍ਰੋਡਕਸ਼ਨ ਇਹਦੀ ਜਿਹੜੀ ਅੰਡੇ ਦੇਣ ਦੀ ਸਲਾਹੀਅਤ ਹੈ ਔਰ ਦੀਗਰ ਜਿਹੜੀ ਹੈ ਉਹ ਇਨਸ਼ਾਅੱਲਾ ਕੰਮ ਹੋ ਜਾਏਗੀ ਇਸੇ ਤਰ੍ਹਾਂ ਦੂਸਰਾ ਇਸ਼ੂ ਲੋਕਲਸ ਦਾ ਚੱਲ ਰਿਹਾ ਉਹ ਵੀ ਸੇਮ ਲੈਸ ਟੈਂਪਰੇਚਰ ਅਤੇ ਘੱਟ ਟੈਂਪਰੇਚਰ ਦੇ ਉਹਦੇ ਵੀ ਐਕਟੀਵਿਟੀ ਤਰ੍ਹਾਂ ਕੰਮ ਹੋ ਜਾਂਦੇ ਇਸ ਵਾਸਤੇ ਉਹਦਾ ਹੀ ਮੈਂ ਵੀ ਦੱਸਦਾ ਕਿ ਕਿਉਂਕਿ ਉਹ ਡੈਜ਼ਰਟ ਲੋਕਸਟ ਹੈ ਉਹਨੇ ਉਹਦਾ ਹਾਈ ਟੈਂਪਰੇਚਰ ਵੱਲ ਮੂਵ ਕੀਤਾ ਇਸ ਵੇਲੇ ਸੁੱਤੇ ਵਾਲੇ ਫੋਟੋਵਾਸ ਔਰ ਕੋਟ ਵਾਲੇ ਏਰੀਏ ਦੇ 341 ਅਤੇ ਕਾਫੀ ਇਹਦੀ ਅਚੀਵ ਹੋ ਚੁੱਕੀ ਔਰ ਟੀਮ ਅੱਜ ਕੱਲ੍ਹ ਜਾ ਕੇ ਉੱਥੇ ਸਪਰੇ ਕਰਦੇ ਨੇ ਕਿਉਂਕਿ ਉਹਨਾਂ ਨੂੰ ਅਜੇ ਤੱਕ ਖੰਭ ਨਹੀਂ ਲੱਗੇ ਉੜ ਨਹੀਂ ਸਕਦੇ ਜਿਵੇਂ ਖੰਭ ਲੱਗਦੇ ਨੇ 15-20 ਦਿਨ ਤੋਂ ਬਾਅਦ ਅਤੇ ਉਹ ਉਸ ਦੌਰਾਨ ਸਾਨੂੰ ਟਾਈਮ ਲਾਇਆ ਅਸੀਂ ਉਹਨੂੰ ਕਵਰ ਕਰ ਲਾਂਗੇ ਕੰਮ ਲੱਗ ਗਿਆ ਤਾਂ ਫਿਰ ਇਹ ਕੰਮ ਨਹੀਂ ਆਉਂਦਾ ਫਿਰ ਉੱਠ ਜਾਂਦਾ ਹਰ ਜਗ੍ਹਾ ਦੂਸਰੀ ਬੇਸਿਕ ਨੂੰ ਸਪਰੇ ਕਰਨਾ ਮੁਸ਼ਕਲ ਹੁੰਦਾ ਟੀਮ ਨਾਲ ਬਲਕਿ ਅੱਜ ਹੀ ਹੁਣ ਫੋਨ ਆਇਆ ਸੀ ਉਹ ਇਸੇ ਸਿਲਸਿਲੇ 'ਚ ਕੰਮ ਕਰ ਰਿਹਾ ਸੀ ਸਰ ਇਸ ਦਫ਼ਾ ਹੈ ਜਿਹੜੇ ਅੱਖਾਂ ਦੇ ਕਿੱਡੇ ਆਉਂਦੇ ਨੇ ਅੱਖ ਦਾ ਕਿੱਡਾ ਵੀ ਆਖਦੇ ਆ ਕਿ ਅੱਗੇ ਕੰਮ ਆਉਂਦੇ ਸੀ ਇਸ ਦਫ਼ਾ ਕੁਝ ਜ਼ਿਆਦਾ ਨੇ ਮੌਸਮ ਇਹਨਾਂ ਨੂੰ ਫੇਵਰ ਸੈਂਸ ਕੇ ਵੀ ਤਾਂ ਠੀਕ ਹੈ ਅਤੇ ਅੱਖ ਜ਼ਿਆਦਾ ਹੋਣਗੇ ਅਤੇ ਕਿੱਡੇ ਵੀ ਜ਼ਿਆਦਾ ਹੋਣਗੇ ਅਗਰ ਮੁਰੱਬੇ ਦੇ ਸੀ ਕੋਈ ਅੱਖ ਹੈ ਇਹਦੇ ਚੁੱਕੇ ਖਾਣਾ ਹੀ ਅੱਖ ਹੈ ਬਾਕੀ ਫਸਲਾਂ ਨੂੰ ਘੱਟ ਖਾਏ ਇਸੇ ਤਰ੍ਹਾਂ ਜਿਹੜਾ ਲੋਕਸਟ ਹੈ ਇਹ ਚੁੱਕੇ ਡੈਜ਼ਰਟ ਲੋਕਸਟ ਹੈ ਜਿਹੜੀ ਕਿ ਸਹਿਰਾਈ ਪਕੜੀ ਹੈ ਇਸਨੇ ਡੈਜ਼ਰਟ ਦੇ ਪਲਾਂਟਸ ਪੌਦਿਆਂ ਨੂੰ ਖਾਣਾ ਹੈ ਜਿਹਦੇ ਪਕੜਾ ਹੈ ਕਰੀ ਹੈ ਬੂਈ ਹੈ ਲਾਣਾ ਹੈ ਇਹਨਾਂ ਨੂੰ ਇਹ ਪਸੰਦ ਕਰਦਾ ਇਹਦੀ ਫਿਤਰਤ ਹੀ ਇਹੀ ਹੈ ਇਹ ਅਗਰ ਇਹ ਅਸਲੋ ਹੀ ਨਹੀਂ ਮਿਲੇਗਾ ਹਰ ਚੀਜ਼ ਖਤਮ ਹੋ ਜਾਏਗੀ ਫਿਰ ਇਹ ਆਏਗਾ ਕਿਸੇ ਹੋਰ ਸਬਜ਼ੀ ਵੱਲ ਜਿਹੜੀ ਕਿ ਇਹਨੂੰ ਲੱਭ ਹੈ ਪਿਛਲੇ ਕੋਈ 15 ਦਿਨ ਪਹਿਲੇ 17-18 ਸਤੰਬਰ ਨੂੰ ਮਹੀਨਾ ਹੋ ਗਿਆ ਇਹਦਾ ਇੱਕ ਤਾਜ਼ਾ ਸਵਾਲ ਆਇਆ ਸੀ ਉੱਡਦਾ ਹੋਇਆ ਹਵਾ ਦੇ ਜ਼ੋਰ ਦੇ ਨਾਲ ਤਕਰੀਬਨ 20-30 ਹਜ਼ਾਰ ਉਹਦੇ ਵਿੱਚ ਮੱਛੀ ਆਇਆ ਸੀ ਉਹ ਆ ਕੇ ਉੱਧਰੋਂ ਉੱਡਦਾ ਹੋਇਆ ਸੈਰਾ ਦੇ ਵਿੱਚ ਨਰਮੇ 'ਤੇ ਆ ਕੇ ਬਹਿ ਗਿਆ ਜਿਹੜੇ ਚੱਕ ਚਾਰ ਪੰਜ ਤੋਂ ਮੈਂ ਦੱਸ ਰਿਹਾ 341-380 ਬਹੁਤ ਬਹੁਤ ਸਾਰ ਲੋਕਾਂ ਨੂੰ ਗਲਨਣਾ ਹੋ ਗਈ ਵੀ ਇਹ ਕੀ ਬਣ ਗਿਆ ਖਾ ਜਿਆ ਕਰ ਕਿਉਂਕਿ ਨਾ ਹੈਬਤ ਹੈ ਸੀ ਵੀ ਮੱਕੜੀ ਹਰ ਸ਼ਾਇ ਖਾ ਜਾਂਦੀ ਹੋਇਆ ਲੇਕਿਨ ਇਹ ਹੈ ਕਿ ਤਕਰੀਬਨ ਸਾਰੀ ਕਾਰਟਨ ਕਰਾਫ ਦੇ ਉੱਤੇ ਕੋਈ ਨਾ ਕੋਈ ਪੈਰਾ ਟਰੈਕ ਸਪਰੇ ਹੋਇਆ ਹੋਇਆ ਬੈਠਦੀ ਗਈ ਅਤੇ ਉਹਦੇ 'ਚ ਬਹੁਤ ਸਾਰੀ ਬੇਹੋਸ਼ ਹੋ ਗਈ ਸਪਰੇ ਹੋਇਆ ਸੀ ਤਾਜ਼ਾ ਜਿਹੜੀ ਉੱਥੇ ਖਾਣ ਦੀ ਤਾਂ ਮੈਂ ਕੋਸ਼ਿਸ਼ ਨਹੀਂ ਕੀਤੀ ਨਾ ਆਪਣੀ ਜਾਨ ਬਚਾ ਕੇ ਉਹ ਬੈਠਣ ਦੀ ਕੋਸ਼ਿਸ਼ ਕੀਤੀ ਹਵਾ ਦੇ ਜ਼ੋਰ 'ਤੇ ਉਸ ਤੋਂ ਬਾਅਦ ਲੋਕਾਂ ਨੇ ਡਰਾਮ ਹੋ ਜਾਇਆ ਇਹ ਕੀਤਾ ਉਹ ਕੀਤਾ ਨਾਲ ਹੀ ਆਪਣੀ ਮਸ਼ੀਨਾਂ ਲੈ ਕੇ ਆ ਕੇ ਸਪਰੇ ਵੀ ਕਰ ਇਹਨੂੰ 100% ਖਤਮ ਹੋ ਗਈ ਕੋਈ ਬਚੀ ਬੁੱਚੀ ਸੀ ਹੋ ਗਈ ਪਿੱਛੇ ਹੋ ਗਈ ਇਸ ਤਰ੍ਹਾਂ ਮੈਂ ਅਜੇ ਤੱਕ ਖੰਭ ਨਹੀਂ ਨਿਕਲੇ ਇਨਸ਼ਾਅੱਲਾ ਉਸ ਦੇ ਨਿਕਲਣ ਤੋਂ ਪਹਿਲੇ ਟੀਮ ਆ ਰਹੀ ਹੈ ਅੱਜ ਆਉਂਦੀ ਹੈ ਜਿਸ ਵੇਲੇ ਬਹੁਤ ਵਧੀਆ ਇਹਦੇ ਵਾਸਤੇ ਲੈਮਡਾ ਔਰ ਗਰਦਾ ਕਰਕੇ ਜਿਹੜਾ ਯੂ ਐਲ ਵੀ ਹੈ ਇਹ ਸਪਰੇ ਹੋ ਗਿਆ ਬਾਕੀ ਡੈਂਗੀ ਦੇ ਸਿਲਸਿਲੇ 'ਚ ਮੇਰਾ ਖਿਆਲ ਕਾਫੀ ਸੈਰ ਹਾਸਿਲ ਮੈਂ ਸੋਚੀ ਅਗਰ ਇਸ ਦੇ ਕੋਈ ਵੱਡੇ ਪਾਣੀ ਨਾ ਕਿੱਥੋਂ ਲੈਣਗੇ ਜਾਨਵਰ ਨੂੰ ਆਪਣੇ ਪਰਿਵਾਰ ਕਰਦੇ ਰੋਜ਼ ਜਾਨਵਰ ਨੂੰ ਪਾਣੀ ਕਿੱਥੋਂ ਲੈ ਸਕਦੇ ਜੀ
ਰੇਹ ਨਹੀਂ ਹੁੰਦਾ ਉਹ ਜਿਹੜੇ ਜਾਨਵਰ ਆਉਂਦੇ ਉਹਦੇ ਦੋ ਤਰ੍ਹਾਂ ਦੇ ਇੱਕ ਤੇ ਛੱਪੜ ਨੇ ਆਮ ਉਹਦੇ ਦਾਗ ਨਾਲ ਮਰ ਕੇ ਅਤੇ ਪੀਂਦੇ ਨੇ ਪਾਣੀ ਉਹ ਹਿਲ ਜੁਲ ਜਾਂਦਾ ਮੈਂ ਸੁਣਦਾ ਉਹ ਡਿਸਟਰਬ ਹੋ ਜਾਂਦਾ ਉੱਥੇ ਜਿਹੜੇ ਹਿੰਦੇ ਪਾਣੀ ਅਤੇ ਆਮ ਤੌਰ 'ਤੇ ਮੱਛਰ ਰਹਿ ਹੀ ਨਹੀਂ ਸਕਦਾ ਸਾਕਰ ਪਾਣੀ ਹੋਏਗਾ ਉੱਥੇ ਆਏਗਾ ਜਾ ਕੇ ਬੈਠ ਕੇ ਅਤੇ ਆਪਣਾ ਛੱਪੜੇ ਛੱਪੜ ਵੀ ਤਾਂ ਘੱਟ ਗਏ ਆ ਜੀ ਛੱਪੜ ਘੱਟ ਗਿਆ ਛੱਪੜ ਬਹੁਤ ਘੱਟ ਗਏ ਸ਼ਾਇਦ ਹੀ ਕੋਈ ਯਾਰ ਲੋਕ ਪਾਣੀ ਚਲਾਵੇ ਪੱਕੇ ਉਹਨਾਂ ਬਣਾ ਲੈ ਟੈਂਕੀਆਂ ਵੀ ਬਣਾ ਲੈ ਪਾਣੀ ਤਰਤਾਲੀ ਘੰਟੇ ਜਿਹੜਾ ਨਾ ਪਾਣੀ ਰੁਕਿਆ ਰਹਿੰਦਾ ਫਿਰ ਚਾਂਸ ਹੈ ਸਰ ਜਿਹੜੇ ਡਰਿੱਪ ਵਾਲੇ ਜਿਹੜੇ ਬਣਾਏ ਹੋਏ ਆ ਛੱਪੜ ਉਹ ਵੀ ਤਾਂ ਕੁਛ ਵੀ ਹੁੰਦੇ ਨਾ ਉਹਨਾਂ ਦੇ ਮੱਝਾਂ ਵੜ ਗਈਆਂ ਤੇ ਨਾ ਉਹਦੇ ਚਾਂਸ ਹੈ ਉਹਦੇ ਸਹਿ ਚਾਂਸ ਉਹਦੇ ਵਾਸਤੇ ਇਹਨਾਂ ਦੇ ਨਾ ਉਹ ਵੀ ਸਾਈਡਲ ਹੈ ਇੱਕ ਸੇਫ ਜਿਹਾ ਪ੍ਰੋਡਕਟ ਹੈ ਨੇ ਉਹ ਨਾ ਲਾਈਫ ਦੇ ਦਿਖਾ ਵੀ ਦੱਸ ਟੈਮੀ ਫਾਸ ਟੈਮੀ ਫਾਸ ਹੈ ਉਹ ਉਹਨਾਂ ਦਾ ਸਪਰੇਅ ਕਰਦੇ ਨੇ ਲਾਲ ਉਹ ਵੀ ਸਾਈਡ ਹੈ ਯਾਨੀ ਕਿ ਉਹਨਾਂ ਦੇ ਅੰਡਿਆਂ ਨੂੰ ਐਸ ਵੀ ਹੁੰਦੇ ਉਹ ਕੰਮ ਦੇ ਕੁਛ ਜਗ੍ਹਾ ਤੇ ਤੇ ਕੋਸ਼ਿਸ਼ ਇਹ ਹੁੰਦੀ ਹੈ ਕਿ ਮਤਲਬ ਇੱਕ ਘਰ ਦੇ ਵਾਸਤੇ ਕਰਾ ਕੇ ਅਤੇ ਉਸ ਏਰੀਏ ਨੂੰ ਸੈਂਸੀਟਾਈਜ਼ ਕਰ ਦਿੱਤਾ ਜਾਏ ਜਾਂ ਸਟੀਰਾਈਜ਼ ਕਰ ਦਿੱਤਾ ਜਾਏ ਚਾਹੇ ਉਹ ਛੱਪੜ ਹੈ ਚਾਹੇ ਉਹ ਪਾਣੀ ਹੈ ਇੱਕ ਇੱਕ ਦਿਨ 24 ਘੰਟੇ ਕਮ ਅਜ ਕਮ ਉਸ ਤੋਂ ਪਾਣੀ ਕੱਢਣਾ ਹੀ ਪਿਆ ਬਹੁਤ ਸ਼ੁਕਰੀਆ ਸਰ ਮੈਂ ਤੁਹਾਨੂੰ ਦੱਸਦਾ ਜਾਵਾਂਗਾ ਤਿੰਨ ਚਾਰ ਲਿਟਰੇਚਰ ਵੀ ਪੜ੍ਹਿਆ ਮੁਖਤਲਿਫ ਵੀਡੀਓਜ਼ ਵੀ ਦੇਖੀਆਂ ਅਤੇ ਜਿਸ ਤਰ੍ਹਾਂ ਰਜ਼ਵਾਨ ਸਾਹਿਬ ਨੇ ਕਲੀਅਰ ਕਰਵਾਇਆ ਉਹ ਫਿੰਗਰ ਟਿਪ 'ਤੇ ਯਾਦ ਹੋ ਗਿਆ ਕਿ ਉਹ ਮੋਟੀ ਛੋਟੀ ਅਤੇ ਗਹਿਰੇ ਰੰਗ ਦੀ ਅਤੇ ਵਾਲਾਂ ਦੇ ਅੰਦਰ ਚੱਲ ਇਹ ਚਾਰ ਪੁਆਇੰਟ ਮੈਨੂੰ ਤੋਂ ਕਲੀਅਰ ਸੀ ਨਹੀਂ ਹੋ ਰਿਹਾ ਸੀ ਇਹ ਲਿਟਰੇਚਰ ਦੇ ਕੋਈ ਹੋਰ ਚੀਜ਼ ਹੋ ਜਾਂਦੀ ਜਿਹੜੇ ਕੋਈ ਛੋਟੇ ਹੋ ਜਾਂਦੇ ਇਸ ਵਾਸਤੇ ਮੈਂ ਸਮਝਦਾ ਕਿ ਰਜ਼ਵਾਨ ਸਾਹਿਬ ਵਾਸਤੇ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ ਤਮਾਮ ਦੋਸਤਾਂ ਦੀ ਮਿਹਰਬਾਨੀ ਅਤੇ ਅਸੀਂ ਮਸ਼ਹੂਰ ਹਾਂ ਮਲਿਕ ਸਾਹਿਬ ਦੇ ਜਿਨ੍ਹਾਂ ਨੇ ਇਹ ਪ੍ਰੋਗਰਾਮ ਅਰੇਂਜ ਕੀਤਾ ਆ ਸਾਡੇ ਪੀੜ੍ਹ ਦੇ ਬੰਦੇ ਕਿਉਂਕਿ ਐਂਟਮੋਲੋਜਿਸਟ ਲੋਕ ਇਹ ਹੁੰਦੇ ਨੇ ਇਹਨਾਂ ਪਹਿਚਾਣ ਤਾਂ ਇਹਨਾਂ ਲੋਕਾਂ ਨੂੰ ਹੁੰਦੀ ਅਸੀਂ ਤਾਂ ਇਹਨਾਂ ਦੀ ਗੱਲਾਂ ਸੁਣਨੀਆਂ ਹੁੰਦੀਆਂ ਅਤੇ ਸੁਣ ਕੇ ਅੱਗੇ ਜਾ ਕੇ ਦੱਸਣੀਆਂ ਅਤੇ ਉੱਥੇ ਜਾ ਕੇ ਆਪਣੇ ਲੈਕਚਰ ਦੇ ਦੇਣੇ ਅੱਜ ਜਿਹੜਾ ਇਹਨਾਂ ਦਾ ਪ੍ਰੋਗਰਾਮ ਮੈਂ ਬੜੇ ਗੌਰ ਨਾਲ ਸੁਣਦਾ ਰਿਹਾ ਦੇਖਿਆ ਪ੍ਰੋਗਰਾਮ ਇਹਨਾਂ ਨੇ ਤਾਂ ਅੱਖਾਂ ਨਾਲ ਸਾਡੀ ਖੋਲ ਸਾਨੂੰ ਇਹ ਨਹੀਂ ਪਤਾ ਕਿ ਜਿਹੜਾ ਮਲੇਰੀਆ ਪਲਾਣ ਵਾਲਾ ਮੱਛਰ ਕਿਹੜਾ ਆਇਆ ਅਤੇ ਡੈਂਗੀ ਵਾਲਾ ਕਿਹੜਾ ਅਤੇ ਜਾਨਵਰਾਂ ਨੂੰ ਕਿਹੜਾ ਅਸੀਂ ਮੱਛਰ ਨੂੰ ਮੱਛਰ ਹੀ ਸਮਝੀ ਰੱਖਿਆ ਲੇਕਿਨ ਇਹਨਾਂ ਨੇ ਸਾਨੂੰ ਹਰ ਮੱਛਰ ਦੀ ਪਹਿਚਾਣ ਫਰਕ ਵਧੇਗਾ ਅਤੇ ਫਿਰ ਉਹਦੀ ਨਸਲ ਜਿਹਦੇ ਜਿਸ ਤਰ੍ਹਾਂ ਵੱਧਦੀ ਹੈ ਉਹ ਦੱਸ ਦਿੱਤਾ ਰਿਜ਼ਵਾਨ ਸਾਹਿਬ ਨੇ ਬੜਾ ਅਹਿਮ ਇਹ ਸਾਨੂੰ ਦੱਸ ਦਿੱਤਾ ਕਿ ਇਹ ਜਿਹੜਾ ਮੱਛਰ ਹੈ ਉਹਦਾ ਅੰਡਾ ਸਾਲ ਤੱਕ ਜ਼ਿੰਦਾ ਰਹਿੰਦਾ ਸਾਲ ਤੱਕ ਵਾਇਰਲ ਹੁੰਦਾ ਡੈਂਗੀ ਮੱਛਰ ਹੈ ਤੇ ਇਹ ਸਾਲ ਸਾਲ ਤੱਕ ਆਂਡਾ ਮਾਹੌਲ ਮਿਲ ਜਾਏ ਸਾਲ ਤੱਕ ਜਿੰਦਾ ਰਹਿੰਦਾ ਸਾਹਿਬ ਦਾ ਤੇ ਮੈਂ ਸਭ ਤੋਂ ਜ਼ਿਆਦਾ ਸ਼ੁਕਰੀਆ ਅਦਾ ਕਰਾਂਗਾ ਜਨਾਬ ਮਲਿਕ ਸਾਹਿਬ ਦਾ ਕਿ ਜਿਹਨਾਂ ਨੇ ਸਾਡੇ ਲਈ ਇਹ ਪ੍ਰੋਗਰਾਮ ਅਰੇਂਜ ਕੀਤਾ ਸਾਡਾ ਲੈਕਚਰ ਦਿੱਤਾ ਇਹਦੇ ਨਾਲ ਨਾਲ ਮੈਂ ਤੁਸੀਂ ਦੋਸਤੋ ਨੂੰ ਗੁਜ਼ਾਰਿਸ਼ ਇਹ ਕਰਾਂਗਾ ਕਿ ਜਿਹੜਾ ਲੈਸਨ ਅਸੀਂ ਲੈ ਕੇ ਜਾਂਦੇ ਹਾਂ ਫੀਲਡ ਵਿੱਚ ਅਸੀਂ ਫੀਲਡ ਦੇ ਬੰਦੇ ਹਾਂ ਇਹਨਾਂ ਬੰਦਿਆਂ ਨੇ ਸਾਨੂੰ ਵਾਸਤੇ ਪਹੁੰਚਣਾ ਚਾਹੀਦਾ ਹੈ ਜਿੱਥੇ ਤੁਸੀਂ ਲੈਕਚਰ ਜਾ ਕੇ ਦਿੰਦੇ ਹੋ ਪੰਜਾਹ ਬੰਦਿਆਂ ਦਾ ਬੰਦੇ ਦਾ ਖੜ ਕਰ ਪਿੰਡ ਤੇ ਪਿੰਡਾਂ 'ਚ ਜਾਂਦੇ ਹੋ ਨਾ ਤੇ ਹਰ ਪਿੰਡ ਵਿੱਚ ਮਸਜਿਦਾਂ ਮਸਜਿਦ ਵਿੱਚ ਐਲਾਨ ਕੀਤਾ ਕਰੋ ਕਿ ਅਸੀਂ ਫਲਾਂ ਡੇਰੇ 'ਤੇ ਮਹਿਕਮਾ ਜ਼ਰਾਇਤ ਵਾਲੀ ਮੀਟਿੰਗ ਕਰ ਰਹੇ ਹਾਂ ਫਸਲਾਂ ਦੇ ਹਵਾਲੇ ਨਾਲ ਵੀ ਅਤੇ ਨਾਲ ਨਾਲ ਡੈਂਗੀ ਮੱਛਰ ਜਿਹਦੇ ਨਾਲ
ਬੜੀ ਤਕਲੀਫ ਤੇ ਬਿਮਾਰੀਆਂ ਪੈਦਾ ਹੁੰਦੀਆਂ ਨੇ, ਅਸੀਂ ਉਹਨਾਂ ਦੇ ਵੀ ਬਚਣ ਦੀ ਤਦਾਬੀਰਾਂ ਤੁਹਾਨੂੰ ਦੱਸਣੀਆਂ ਨੇ ਅਤੇ ਫਲਾਣ ਡੇਰੇ 'ਤੇ ਆ ਜਾਓ, ਉਹਨਾਂ ਡੇਰੇ 'ਤੇ ਤੁਹਾਨੂੰ ਘੱਟ ਹੁੰਦੇ ਆ, ਤੁਸੀਂ ਪਕੜ ਪਕੜ ਕੇ ਲੈਂਦੇ ਹੋ। ਲੇਕਿਨ ਉਸ ਐਲਾਨ ਦੇ ਦੌਰਾਨ ਅਗਰ ਇਹ ਡੈਂਗਰੀ ਵਾਲਾ ਲੈਕਚਰ ਤੁਸੀਂ ਐਲਾਨ 'ਚ ਪੜ੍ਹ ਕੇ ਸੁਣਾ ਦਿਓ ਤਾਂ ਕਈ ਕੰਨਾਂ ਤੱਕ ਪਹੁੰਚ ਜਾਂਦਾ। ਦੂਸਰੀ ਬਾਤ ਇਹ ਹੈ ਕਿ ਜਿਸ ਤਰ੍ਹਾਂ ਮਲਿਕ ਸਾਹਿਬ ਫਰਮਾ ਰਿਹਾ ਕਿ ਹਰ ਸ਼ਾਮ 4 ਵਜੇ DC ਸਾਹਿਬ ਕੋਲ ਡਿਸਟ੍ਰਿਕਟ ਦੇ ਅਫਸਰਾਂ ਦੀ ਮੀਟਿੰਗ ਹੁੰਦੀ ਹੈ ਔਰ 4 ਵਜੇ ਤਹਿਸੀਲ ਦੇ ਸਾਰੇ ਅਫਸਰ ਸਾਰੇ ਮਹਿਕਮੇ ਦੀ ਮੀਟਿੰਗ AC ਪਾਰਕ ਹੁੰਦੀ ਹੈ। ਉਸ ਮੀਟਿੰਗ ਦੇ ਵਿੱਚ ਫਿਰ ਹਰ ਬੰਦੇ ਹਰ ਮਹਿਕਮੇ ਦੀ ਕਾਰਗੁਜ਼ਾਰੀ ਪੁੱਛੀ ਜਾਂਦੀ ਹੈ ਕਿ ਅੱਜ ਦਾ ਦਿਨ ਸੁਬਹ ਤੋਂ ਸ਼ਾਮ ਤੱਕ ਤੁਸੀਂ ਕਿੰਨੇ ਪੇਂਟ ਕਵਰ ਕੀਤੇ, ਕਿੰਨੇ ਬੰਦਿਆਂ ਨੂੰ ਤੁਸੀਂ ਦੱਸਿਆ, ਕਿੰਨਾ ਕਿੱਥੇ ਕਿੱਥੇ ਤੁਹਾਨੂੰ ਮੱਛਰ ਮਿਲਦਾ ਹੈ ਜਾਂ ਕੋਈ ਮਰੀਜ਼ ਦੀ ਕੋਈ ਤੁਹਾਨੂੰ ਮਾਲੂਮਾਤ ਜਾਂ ਕਿਤੋਂ ਕਿਸੇ ਨੇ ਇਤਲਾਹ ਦਿੱਤੀ ਹੈ। ਉਹਦੇ ਨਾਲ ਮੈਂ ਇਹ ਤੁਹਾਨੂੰ ਕਹਾਂਗਾ ਕਿ ਜਿਸ ਡੇਰੇ ਜਾਂਦੇ ਤੁਸੀਂ ਜ਼ਰੂਰ ਹੋ, ਕੰਮ ਵੀ ਕਰਦੇ ਹੋ, ਜੰਗਲ ਮੇਂ ਮੋਰ ਨਾਚਾ ਕਿਸ ਨੇ, ਅਗਰ ਉਹਦੀ ਕੋਈ ਸਾਡੀ ਐਕਟੀਵਿਟੀ ਸਾਡੇ ਸਾਰੇ ਦਿਨ ਦਾ ਕੀਤਾ ਕਰਾਇਆ 13 ਵੀ ਜੇਬ 'ਚ 12 ਪੈਟਰੋਲ ਦੇ ਪੈਸੇ ਤੁਸੀਂ ਅਸੀਂ ਆਪ ਜੇਬ ਲਾ ਰਹੇ ਹਾਂ, ਅਤੇ ਸੁਬਹਾ ਤੋਂ ਸ਼ਾਮ ਤੱਕ ਆਪਣਾ ਘਰ ਦਾ ਕੰਮ ਛੋਟਾ ਮੋਟਾ ਜਿੰਨਾ ਵੀ ਆ ਮਾਝੀ ਗਾਂ ਤਾਂ ਹੁੰਦੀ ਆ ਉਹ ਵੀ ਮੰਨੀ ਛੰਡੀ ਹੁੰਦੀ ਹੈ, ਅਸੀਂ ਇਹ ਸਾਰੇ ਕੰਮ ਛੱਡ ਕੇ ਵੀ ਅਸੀਂ ਜਦੋਂ ਫੀਲਡੇ ਜਾਂਦੇ ਹਾਂ ਅਤੇ ਕੰਮ ਵੀ ਕਰਦੇ ਹਾਂ ਤਾਂ ਸਾਡਾ ਕੰਮ ਵੀ ਨਜ਼ਰ ਨਾ ਅਤੇ ਸਾਡੀ ਖੇਚਲ ਦਾ ਕੋਈ ਫਾਇਦਾ ਹੈ। ਅਤੇ ਗੁਜ਼ਾਰਿਸ਼ ਇਹ ਹੈ ਕਿ ਜਾਂਦੇ ਹੋ ਅਤੇ ਜਿੱਥੇ ਤੁਸੀਂ ਫੋਟੋ ਬਣਾਉਂਦੇ ਹੋ ਐਕਟੀਵਿਟੀ ਔਰ ਫਿਰ ਤੁਹਾਡਾ ਫੋਕਲ ਪਰਸਨ ਹੈ ਤਹਿਸੀਲ ਦਾ ਇਸਮਾਇਲ ਸਾਡਾ ਕਾਡਰ ਇੰਸਪੈਕਟਰ ਹੈ, ਉਸ ਡੇਰੇ ਦਾ ਨਾਮ ਉਸ ਜ਼ਿਮੀਦਾਰ ਦਾ ਨਾਮ ਜਿਸ ਡੇਰੇ ਤੁਸੀਂ ਕਰ ਰਹੇ ਹੋ ਔਰ ਜਿਸ ਜ਼ਿਮੀਦਾਰ ਨੂੰ ਤੁਸੀਂ ਮਿਲੇ ਹੋ, ਇਹ ਨਹੀਂ ਹੈ ਕਿ ਤੁਸੀਂ ਡੇਰੇ ਦੇ ਜ਼ਿਮੀਦਾਰ ਦਾ ਨਾਮ ਲਿਖ ਲੈਂਦੇ ਹੋ ਅਤੇ ਬੇਟਾ ਮੀਟਿੰਗ ਅਟੈਂਡ ਕਰ ਰਿਹਾ ਹੁੰਦਾ ਅਤੇ ਫੋਨ ਨੰਬਰ ਤੁਸੀਂ ਉਸ ਜ਼ਿਮੀਦਾਰ ਦਾ ਦੇ ਰਹੇ ਹੋ ਜਿਸ ਨਾਮ ਲਿਖਿਆ, ਲੇਕਿਨ ਉਹ ਕਚਹਿਰੀ ਹੁੰਦਾ ਜਾਂ ਮਕਾਨ ਲਾਹੌਰ ਕੇ ਹੁੰਦਾ, ਇੱਥੋਂ ਸਾਡੀ ਫਿਰ ਮੋਨੀਟਰਿੰਗ ਕਦੇ ਕਦੇ ਕਹਿੰਦੇ ਯਾਰ ਚੈੱਕ ਤਾਂ ਕਰਾਓ ਅਸੀਂ ਤੁਸੀਂ ਸਹੀ ਕਰਦੇ ਹੋ, ਜਦੋਂ ਫੋਨ 'ਤੇ ਚੈੱਕ ਹੁੰਦਾ ਤਾਂ ਉਹ ਕਹਿੰਦਾ ਜੀ ਮੈਨੂੰ ਪਤਾ ਕਿਉਂ ਨਹੀਂ ਮੈਂ ਤਾਂ ਲਾਹੌਰ ਆਇਆ। ਸੋ ਤੁਸੀਂ ਉਸੇ ਬੰਦੇ ਦਾ ਨਾਂ ਲਿਖਾ ਕਰੋ ਜਿਹੜਾ ਤੁਹਾਡੀ ਮੀਟਿੰਗ ਵਿੱਚ ਮੌਜੂਦ ਹੁੰਦਾ, ਮੀਟਿੰਗ ਵਿੱਚ ਬੰਦੇ ਤਾਂ ਕਈ ਮੌਜੂਦ ਹੁੰਦੇ ਆ, ਤੁਹਾਡੇ ਤੁਸੀਂ ਇੰਨੇ ਅਰਸਾ ਨੌਕਰੀਆਂ ਕਰਨ ਲੱਗ ਗਏ ਹੋ ਸਾਰੇ ਤੁਹਾਡੇ ਤੋਂ ਇੰਨੇ ਵਾਸਤੇ ਨੇ ਕਿ ਉਹਨਾਂ ਦੇ ਬੱਚੇ ਵੀ ਜਾਣਦੇ ਆ